पंजाबी गायक शुभदीप सिंह सिद्धू उर्फ सिद्धू मूसेवाला की जिहड़ी दीवानगी सीगी उन्हां दे जौंदियां जी किस तरह की सी ये दसण की लोड़ नहीं ते हुण उन्हां दे इस दुनिया तो चले जाण तो बाद भी जिहड़ी दीवानगी है वह वधदी जा रही हैगी है। टैटूज़ जिहड़े ने परमानेंट टैटूज़ अक्सर उन्हां दे चाहुण वालियां दीआं बाहां ते या होर अलग अलग बॉडी दे थावां ते जिहड़े देखण नूं मिल जांदे सीगे ते उन्हां टैटूआं दे विच इक्केदम बहुत ज़्यादा वाधा होया। हुण बहुत वध गिणती दे विच उन्हां दे जिहड़े फैनस ने उह टैटू उन्हां दे नाम दे या उन्हां दे चेहरे दे बना रहे ने, श्रद्धांजलि देना चाहुंदे ने, जिहड़े उन्हां नूं मिस करनगे हमेशा अपनी बॉडी ते किसी ना किसी पार्ट ते उन्हां नूं समा के रखना चाहुंदे ने। सो असीं पहुँचे हाँ मनजीत टैटू है जिहड़ा स्टूडियो है टैटू स्टूडियो जिथे यह एक नवेकला कदम शुरू किया गया इन्हां वल्लों भी एक जिहड़ा ट्रिब्यूट देन दा सिद्धू मूसेवाला नूं एक अनोखा तरीका लभ्या गया। उन्हां दे जिन्ने भी फैनस ने चाहुण वाले ने उन्हां लई फ्री दे विच टैटू है जिहड़े उह बनवा के दिते जा रहे ने। तुसीं देख सकदे हो कई दिनों तो तुसीं देखिया होना सोशल मीडिया ते भी लोकां दीआं लाइनां लगियां होईआं ने, बहुत सारे लोग टैटूज़ ने जिहड़े उह सिद्धू मूसेवाला दे नाम दे चेहरे दे बना रहे ने। सो गल्लबात कर लैंदे आ किस तरीके दा रिस्पोंस है, क्यों यह विचार आया। साडे नाल मनजीत जी खुद मौजूद ने। मनजीत जी सारे इस वेले हर किते देखिए तां लोक बड़े मन उदास नज़र आ रहे ने, उन्हां दे जाण तों बाद सारे श्रद्धांजलि किसे तरीके नाल दे रहे ने। तुसीं ये तरीका चुनिया जी, ये कदों आया ज़हन च? जदों असीं खबर सुनी कि उन्हां दा कतल कर दिता गया ते साडे दिमाग च इहो आया कि सानूं वी कुछ ना कुछ करना चाहिए कि लोक उन्हां नूं याद करें, यानी कोई ना कोई निशानी उन्हां दी बॉडी दे उत्ते होनी चाहीदी है। तो असी जो असी अपनी तरफों कर सकते हैं उन्होंने हर बंदे दे बॉडी उत्ते असी चाहते हैं कि उन्होंने नाम लिखे हुए या उन्होंने फोटो छपी हुए। तुसी फिर जो ये चीज़ का सोचा तो किन्ने के लोग फिर आने शुरू होए? 29 मई में उन्होंने मर्डर होया, अज 2 जून है। सो इन्ने 3-4 दिन के लगता है जी किन्ने टैटू थोड़े इस स्टूडियो तो दिल्ली वाले स्टूडियो तो बन गए हो? हल तक असी 350 तो 400 टैटू कर चुके हैं तो हज़ार टैटू के करीब बुक हो चुका है तो हो चुकी है। तो हाली असी बुकिंग स्टॉप भी करती है पर हाली जल्दी ही असी 10 तो 15 दिन बाद सारे टैटू खत्म करके फिर बुकिंग स्टार्ट करांगे। अच्छा, तुसी अपने बारे भी दसो, जिहड़ा थोड़ा मनजीत टैटू है ये लोग बड़ा देख रहे ने, इंस्टाग्राम ते पेज देख रहे ने, ये कित्थों शुरुआत हुई सीगी, दिल्ली कदों शुरू किया गया, फिर चंडीगढ़ कदों किया गया? दिल्ली विच असी 15 साल पहले स्टूडियो ओपन किया सी ते हाली चंडीगढ़ दे विच सानू 1.5 साल हो गया स्टूडियो ओपन किए हुए, क्योंकि जो साड़ी ज़्यादातर फैन फॉलोइंग पंजाब तो ही सी ते लोकी पंजाब तो दिल्ली टैटू स्पैशल कराना आंदे सी ते सानू लग्या कि सानू एक स्टूडियो अपना पंजाब च भी खोलना चाहिए ते ताकि लोगों नू होर आसानी होए। मनजीत जी, सिद्धू मूसेवाला दे लोग एक दिन दे विच एवरेज किन्ने टैटू बना रहे? देखो, एक आर्टिस्ट एक दिन का लगा के चलो 10 टैटू कर रहा है, होर मेरे को 10 आर्टिस्ट है तो लगा के चलो 100-150 टैटू रोज़ का हो रहा, 100 के करीब। अच्छा, इस तो पहला नॉर्मली 100-150 जिवें तुसी रोज़ का दस्या है, 100-150 टैटू नॉर्मली थोड़े किन्ने दिन बनते सी? वैसे 100-150 टैटू असी एक दिन च 10 टैटू तो बनते सी वैसे नॉर्मली, तो 10 दिन लग जाते सी, हुण उही 10 दिन का जिहड़ा काम हैगा सानू एक दिन च करना पै रहा। हाँ जी, जिहड़े क्योंकि चलो तुसी अपने बारे दसो, तुसी वे चुने, तुसी दिलों किन्ना क जुड़े हुए सीगे, किवें दे तुहानू लगदे सीगे सिंगर दे तौर ते भी एज ए परसन दे तौर ते भी, ते उस तो बाद फील की होया? देखो, साडे स्टूडियो तुसी कदी भी देखा होएगा कि साडे स्टूडियो सिर्फ मूसेवाले दे गाने ही चलते सी, क्योंकि साडे स्टूडियो विच साडे जिन्ने भी आर्टिस्ट है सारे फैन सी उन्हां दे, और जिहड़े टैटू कराउण आंदे सी ते असी जिवें मतलब कोई होर गाना चलाया ते जिहड़े टैटू करवा रहे यार भाजी यार सिद्धू मूसेवाले दा गाना चला दो, ते लगा लो हर बंदा ही जो टैटू करा रहा और जो टैटू कर रहा दोनों ही फैन हैगे सी उन्हां दे, ते स्टूडियो विच सारे ही फैन है समझ लो। अच्छा, तुसी मिले सीगे जी उन्हां नूं कदे? नहीं, परसनली नहीं मिलिया, मैं हल तक मिलिया नहीं, मैं तमन्ना सी पर रह गई।
ਤੇ ਪਰ ਜੋ ਅਸੀਂ ਕਰ ਸਕਦੇ ਹਾਂ ਆਪਣੀ ਤਰਫੋਂ ਪੂਰਾ ਕਰ ਰਹੇ ਹਾਂ। ਤੁਹਾਡੇ ਦਿੱਲੀ ਵਾਲੇ ਸਟੂਡੀਓ 'ਚ ਵੀ ਬਣ ਰਹੇ ਨੇ ਜੀ ਸਿੱਧੂ ਮੂਸੇਵਾਲਾ ਦੇ ਟੈਟੂਸ? ਹਾਂਜੀ ਹਾਂਜੀ ਬਿਲਕੁਲ, ਉੱਥੇ ਵੀ ਬਣ ਰਹੇ, ਦਿੱਲੀ ਵੀ ਚੰਡੀਗੜ੍ਹ ਵੀ। ਅੱਛਾ, ਤੁਸੀਂ ਹੁਣ ਫ੍ਰੀ ਦਾ ਜਿਹੜਾ ਰੱਖਿਆ ਹੈਗਾ ਉਹਦੇ ਵਿੱਚ ਤੁਸੀਂ ਬਿਲਕੁਲ ਨਹੀਂ ਕੋਈ ਪੈਸਾ ਲੈ ਰਹੇ ਕਿਸੇ ਤੋਂ, ਜਾਂ ਅਗਰ ਉਹ ਦੇਣਾ ਚਾਹੁਣ ਕੋਈ ਇੰਕ ਦਾ ਖਰਚਾ ਜਾਂ ਕੋਈ ਉਹਦਾ ਕੀ ਸਿਸਟਮ ਰੱਖਿਆ? ਹਾਂ, ਅਸੀਂ ਹਰ ਬੰਦੇ ਨੂੰ ਦੱਸ ਰਹੇ ਹਾਂ ਕਿ ਸਾਡੀ ਇੰਕ ਹੋਰ ਸੈਟਅਪ ਚਾਰਜ ਇੰਨਾ ਹੈਗਾ, ਅਤੇ ਉਹਨਾਂ ਦੀ ਮਰਜ਼ੀ ਹੈ ਫ੍ਰੀ ਨਹੀਂ ਹੈ। ਅਤੇ ਸਿਰਫ ਅਸੀਂ ਜੋ ਸਾਡੀ ਕੋਸਟ ਹੈਗੀ ਹੈ 1200 ਰੁਪਏ ਇੱਕ ਟੈਟੂ ਉੱਤੇ ਸਾਡੀ ਕੋਸਟ ਆਉਂਦੀ ਹੈ, ਅਤੇ ਕਸਟਮਰ ਕਈ ਬੰਦੇ ਹੈਗੇ ਆ ਜੋ ਸਾਨੂੰ 1000 ਰੁਪਏ ਵੀ ਦੇ ਕੇ ਜਾ ਰਹੇ ਆ, ਅਤੇ ਇਹ ਉਹਨਾਂ ਦੀ ਮਰਜ਼ੀ ਆ, ਅਸੀਂ ਉਹਨਾਂ ਉੱਤੇ ਛੱਡਿਆ ਹੋਇਆ। ਜੀ, ਨੋਰਮਲੀ ਅਸੀਂ ਦੇਖ ਰਹੇ ਜਿਹੜੇ ਟੈਟੂਜ਼ ਨੇ, ਉਵੇਂ ਕੋਈ ਵੀ ਇਸ ਤਰ੍ਹਾਂ ਦੇ ਸਾਈਜ਼ ਦੇ ਟੈਟੂ ਤੁਹਾਡੇ ਇੱਥੋਂ ਕੋਈ ਬਣਵਾਉਂਦਾ ਸੀ ਤਾਂ ਉਹਦੇ ਕੀ ਚਾਰਜਿਸ ਹੁੰਦੇ ਸੀ? ਜੋ ਇੱਥੇ ਬਣ ਰਹੇ ਆ ਇੱਕ ਟੈਟੂ ਦੀ ਕੋਸਟ ਲਾ ਕੇ ਚੱਲੋ 5000 ਤੋਂ ਘੱਟ ਨਹੀਂ ਹੈਗੀ, ਅਤੇ ਜੋ ਅਸੀਂ ਫ੍ਰੀ ਆਫ ਕੋਸਟ ਕਰ ਰਹੇ ਹਾਂ। ਟੈਂਪਰੇਰੀ ਵੀ ਨਹੀਂ ਜੀ, ਸਿਰਫ ਪਰਮਾਨੈਂਟ ਹੀ ਨੇ? ਸਿਰਫ ਪਰਮਾਨੈਂਟ, ਟੈਂਪਰੇਰੀ ਨਹੀਂ। ਅਤੇ ਹੁਣ ਇਹ ਵੀ ਦੱਸੋ ਵੀ ਜਿਹੜੇ ਤੁਹਾਡੇ ਕੋਲ ਕਿਹੜੇ ਕਿਹੜੇ ਤਰ੍ਹਾਂ ਦੇ ਨੇ, ਕਿਵੇਂ? ਅਸੀਂ ਦੇਖਿਆ ਕਈ ਨਾਮ ਲਿਖਾ ਰਹੇ ਨੇ ਸਿੱਧੂ ਮੂਸੇਵਾਲਾ, ਕਈਆਂ ਨੇ ਉਹਨਾਂ ਦੀ ਫੋਟੋ ਹੈ ਜਿਹੜੀ ਹੈ ਉਹ ਬਣਵਾਈ ਹੈ, ਕਿੰਨੇ ਟਾਈਪਸ ਦੇ ਤੁਸੀਂ ਰੱਖੇ ਨੇ? ਦੇਖੋ, ਨਾਮ ਹੋਰ ਜਿਵੇਂ ਉਹਨਾਂ ਦੀ ਬਰਥ ਡੇਟ ਹੋ ਗਈ ਜਾਂ ਉਹਨਾਂ ਦੀ ਡੈਥ ਡੇਟ ਹੋ ਗਈ, ਅਤੇ ਜਾਂ ਉਹਨਾਂ ਦੀ ਕੋਈ ਗਾਣੇ ਦੀ ਲਾਈਨ ਹੋ ਗਈ, ਉਹ ਅਸੀਂ ਕਰਕੇ ਦੇ ਰਹੇ ਹਾਂ ਫ੍ਰੀ। ਬਾਕੀ ਜਿਵੇਂ ਹੁਣ ਪੋਰਟਰੇਟ ਕਰਾਉਣਾ ਕਿਸੇ ਨੇ ਜਾਂ ਉਹਨਾਂ ਦੀ ਫੋਟੋ ਛਪਵਾਉਣੀ ਹੈ, ਅਤੇ ਉਹਦੇ ਅਸੀਂ ਬਿਲਕੁਲ ਰੀਜ਼ਨੇਬਲ ਚਾਰਜਿਸ ਲੈ ਰਹੇ ਹਾਂ, ਕਿਉਂਕਿ ਫੋਟੋ ਇੱਕ ਦਿਨ 'ਚ ਇੱਕੋ ਹੀ ਕਰ ਸਕਦੇ ਹਾਂ, ਅਤੇ ਇੱਕ ਦਿਨ 'ਚ ਅਗਰ ਇੱਕ ਟੈਟੂ ਕਰਾਂਗੇ ਤਾਂ ਇੰਨੇ ਫੈਨ ਹੈਗੇ ਆ ਉਹਨਾਂ ਦੇ ਕਰਨਾ ਪੋਸੀਬਲ ਨਹੀਂ ਹੈ, ਅਤੇ ਅਸੀਂ ਇਹੋ ਰੱਖਿਆ ਛੋਟਾ ਟੈਟੂ ਉਹਨਾਂ ਲਈ ਫ੍ਰੀ ਰੱਖਿਆ। ਵੱਧ ਤੋਂ ਵੱਧ ਲੋਕ ਕਵਰ ਹੋਣ, ਵੱਧ ਤੋਂ ਵੱਧ ਲੋਕ ਅਸੀਂ ਕਵਰ ਕਰੀਏ, ਅਤੇ ਸਾਡਾ ਏਮ ਇਹੀ ਹੈ ਕਿ ਪੰਜਾਬ ਦੇ ਹਰ ਬੰਦੇ ਉੱਤੇ ਅਸੀਂ ਆਪਣਾ ਟੈਟੂ ਕਰੀਏ। ਮਨਜੀਤ ਜੀ, ਇਹ ਵੀ ਦੱਸੋ, ਤੁਸੀਂ ਦੱਸਿਆ 450 ਤੋਂ 500 ਦੇ ਕਰੀਬ ਤੁਸੀਂ ਬਣਾ ਦਿੱਤੇ ਨੇ, ਇਹਨਾਂ ਵਿੱਚੋਂ ਮੁੰਡਿਆਂ ਨੇ ਕਿੰਨੇ ਨੇ ਬਣਾਏ ਨੇ, ਕੁੜੀਆਂ ਕਿੰਨੀਆਂ ਨੇ? ਦੇਖੋ, ਲਾ ਕੇ ਚਲੋ 90% 95% ਤਾਂ ਮੁੰਡੇ ਹੈਗੇ ਆ, 5% ਕੁੜੀਆਂ ਵੀ ਹੈਗੀਆਂ ਜੋ ਉਹਨਾਂ ਦੇ ਨਾਮ ਲਿਖਾ ਕੇ ਜਾ ਰਹੀਆਂ। ਹਾਂਜੀ, ਕੱਲ੍ਹ ਹੀ ਲਾ ਕੇ ਚਲੋ ਮਦਰ ਅਤੇ ਸਨ ਦੋਨੋਂ ਹਾਂ ਟੈਟੂ ਕਰਾ ਕੇ ਗਏ ਆ, ਪੂਰੇ ਹੱਥ ਦੇ ਉੱਤੇ ਉਹਨਾਂ ਦੀ ਫੋਟੋ ਬਣਵਾ ਕੇ ਗਏ ਆ। ਦੋਵਾਂ ਨੇ ਫੋਟੋ ਬਣਾਈ? ਦੋਵਾਂ ਨੇ ਫੋਟੋ ਬਣਾਈ ਆ, ਕੈਨੇਡਾ ਤੋਂ ਆਏ ਸੀ ਅਤੇ ਦੋਵਾਂ ਫੋਟੋ ਬਣਵਾ ਕੇ ਗਏ ਉਹਨਾਂ ਦੀ। ਅਤੇ ਉਹ ਉਹਨਾਂ ਨੇ ਕੋਈ ਗੱਲਬਾਤ ਕੀਤੀ ਹੋਣੀ ਹੈ, ਕੀ ਲੱਗਦਾ ਵੀ ਕਾਫੀ ਤਕੜੇ ਫੈਨ ਸੀਗੇ ਜੀ, ਕੀ ਸ਼ੇਅਰ ਕੀਤਾ? ਹਾਂਜੀ ਹਾਂਜੀ, ਕਾਫੀ ਤਕੜੇ ਫੈਨ ਸੀ, ਅਤੇ ਲਾ ਕੇ ਚਲੋ ਉਹਨਾਂ ਦੀ ਮਦਰ ਅਤੇ ਟੈਟੂ ਬਣਾਉਂਦੇ ਬਣਾਉਂਦੇ ਰੋਣ ਵੀ ਲੱਗ ਗਏ ਸੀ, ਇੰਨੇ ਜ਼ਿਆਦਾ ਫੈਨ ਸੀ ਉਹਨਾਂ ਦੇ, ਇੰਨੇ ਕੱਟਰ ਫੈਨ ਜਿਹਨੂੰ ਕਹਿੰਦੇ ਆ। ਹੋਰ ਵੀ ਜਿਹੜੇ ਯੰਗਸਟਰਸ ਆਉਂਦੇ ਨੇ ਜੀ, ਰੋਂਦੇ ਮਤਲਬ ਆਮ ਦਿਖ ਜਾਂਦੇ ਨੇ ਜਦੋਂ ਟੈਟੂ ਬਣਾਉਣ ਵੇਲੇ? ਬਿਲਕੁਲ ਬਿਲਕੁਲ, ਸਾਨੂੰ ਟੈਟੂ ਕਰਾਉਂਦੇ ਤਾਂ ਰੋ ਹੀ ਰਹੇ ਆ, ਅਤੇ ਸਾਨੂੰ ਜੋ ਕਾਲਸ ਆ ਰਹੀਆਂ ਕਿ ਸਿੱਧੂ ਮੂਸੇਵਾਲੇ ਦਾ ਟੈਟੂ ਕਰਾਉਣਾ, ਅਤੇ ਯਾਨੀ ਸਾਨੂੰ ਕਾਲ ਦੇ ਉੱਤੇ ਹੀ ਰੋਣ ਲੱਗ ਜਾਂਦੇ ਆ ਕਿ ਬਾਈ ਦਾ ਟੈਟੂ ਕਰਾਉਣਾ ਹੀ ਕਰਾਉਣਾ। ਇੰਨੇ ਮੈਂ ਕੱਟਰ ਫੈਨ ਮੈਂ ਨਹੀਂ ਦੇਖੇ ਕਿਸੇ ਦੇ। ਤੁਸੀਂ ਇੱਕ ਗੱਲ ਕੀਤੀ ਵੀ ਉਹ ਕੈਨੇਡਾ ਤੋਂ ਆਏ ਸੀਗੇ, ਕੋਈ ਹੋਰ ਵੀ ਆ ਰਿਹਾ ਜੀ, ਕੋਈ ਬਾਹਰੋਂ ਆਇਆ ਹੋਵੇ ਜਾਂ ਇੱਥੋਂ ਦੇ ਹੀ ਨੇ? ਹਾਂਜੀ ਹਾਂਜੀ, ਬਾਹਰੋਂ ਕਾਲਸ ਆ ਰਹੀਆਂ ਕਿ ਅਸੀਂ ਇਸ ਤਰੀਕ ਨੂੰ ਇੰਡੀਆ ਆਉਣਾ, ਅਤੇ ਅਸੀਂ ਤੁਹਾਡੇ ਤੋਂ ਟੈਟੂ ਕਰਾਉਣਾ, ਅਤੇ ਅਸੀਂ ਬਾਹਰੋਂ ਵੀ ਬੁੱਕ ਕਰ ਰਹੇ ਹਾਂ ਟੈਟੂ। ਅਤੇ ਮਨਜੀਤ ਜੀ, ਹੁਣ ਕਦੋਂ ਤੱਕ ਸੋਚਿਆ ਵੀ ਇਹ ਤੁਸੀਂ ਸਿਲਸਿਲਾ ਇਸੇ ਤਰੀਕੇ ਨਾਲ ਜਾਰੀ ਰੱਖੋਗੇ? ਦੇਖੋ, ਹਾਲੀ 1000 ਟੈਟੂ ਸਾਡੇ ਬੁੱਕ ਹੋ ਚੁੱਕੇ ਆ, 1000 ਟੈਟੂ ਖਤਮ ਕਰਨ ਤੋਂ ਬਾਅਦ ਫਿਰ ਦੁਬਾਰਾ ਅਸੀਂ ਸਕੀਮ ਕੱਢਾਂਗੇ ਫ੍ਰੀ ਟੈਟੂ ਦੀ। ਅਤੇ ਯਾਨੀ ਸਾਡੇ ਤਾਂ ਏਮ ਇਹੀ ਹੈਗਾ ਕਿ ਅਸੀਂ ਇਹ ਸਿਲਸਿਲਾ ਜੋ ਚੱਲਿਆ ਹੈ ਨਾ ਰੁਕੀਏ। ਅਤੇ ਤੁਸੀਂ ਵੈਸੇ ਕੀ ਕਹਿਣਾ ਚਾਹੋਗੇ, ਜੋ ਵੀ ਇੰਸੀਡੈਂਟ ਹੋਇਆ, ਬੜੀ ਮੰਦਭਾਗੀ ਘਟਨਾ ਹੋਈ ਹੈ, ਕੀ ਲੱਗਦਾ ਹੈਗਾ ਕਿੰਨਾ ਕਾਰਨਾਂ ਕਰਕੇ ਅੱਜ ਉਹਨਾਂ ਨੂੰ ਇਸ ਦੁਨੀਆਂ ਨੂੰ ਅਲਵਿਦਾ ਕਹਿਣਾ ਪਿਆ ਅਤੇ ਪਰਿਵਾਰ ਨੂੰ ਆਹ ਦਿਨ ਦੇਖਣੇ ਪਏ? ਦੇਖੋ, ਇੱਕ ਤਾਂ ਉਹਨਾਂ ਦੇ ਗੀਤਾਂ 'ਚ ਜੋ ਸੱਚ ਬੋਲਦੇ ਸੀ, ਫਿਰ ਇੱਕ ਉਹਨਾਂ ਦਾ ਲਾ ਕੇ ਚੱਲੋ ਕਿ ਉਹ ਡਰਦੇ ਨਹੀਂ ਸੀ ਕਿਸੇ ਤੋਂ, ਉਹਨਾਂ ਨੂੰ ਡਰਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਪਰ ਉਹ ਡਰੇ ਨਹੀਂ, ਅਤੇ ਬਸ ਇੱਕ ਦਹਿਸ਼ਤ ਪਾਉਣ ਲਈ ਇਹ ਬੜੀ ਹੀ ਕਾਇਰਤਾਪੂਰਨ ਜੋ ਘਟਨਾ ਹੈ ਉਹ ਕੀਤੀ ਗਈ ਆ ਉਹਨਾਂ ਤੋਂ, ਉਹਨਾਂ ਦੀ ਤਰਫੋਂ। ਪਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ 'ਚ ਕੋਈ ਉਹਨਾਂ ਤੋਂ ਡਰੇਗਾ ਜਾਂ ਕੋਈ ਹੋਰ ਸਿੰਗਰ ਨੂੰ ਡਰਨਾ ਚਾਹੀਦਾ। ਇੱਕ ਇਹ ਵੀ ਦੱਸੋ ਵੀ ਸਿੱਧੂ ਮੂਸੇਵਾਲਾ ਚਲੋ ਹੁਣ ਉਹ ਚਲੇ ਗਏ ਨੇ, ਪਰ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ, ਤੁਹਾਨੂੰ ਪੁਲਿਸ 'ਤੇ ਕਿੰਨਾ ਕੁ ਭਰੋਸਾ ਹੈਗਾ, ਲੱਗਦਾ ਵੀ ਇਨਸਾਫ ਮਿਲ ਪਾਊਗਾ ਜੀ? ਦੇਖੋ, ਕੋਸ਼ਿਸ਼ ਤਾਂ ਪੂਰੀ ਹੈ ਕਿ ਉਹਨਾਂ ਨੂੰ ਇਨਸਾਫ ਮਿਲੇ, ਪਰ ਅਗਰ ਪੰਜਾਬ ਪੁਲਿਸ ਅਗਰ ਇਨਵੈਸਟੀਗੇਸ਼ਨ ਸਹੀ ਨਹੀਂ ਕਰ ਪਾ ਰਹੀ ਤਾਂ ਇਹ ਕੇਸ CBI ਨੂੰ ਦੇਣਾ ਚਾਹੀਦਾ, ਅਤੇ ਵੈਸੇ ਤਾਂ ਪੰਜਾਬ ਪੁਲਿਸ ਕਰ ਹੀ ਲਏਗੀ ਜਿੱਥੇ ਤੱਕ ਮੇਰਾ ਯਕੀਨ ਹੈ। ਮਨਜੀਤ ਜੀ, ਇਸ ਤੋਂ ਪਹਿਲਾਂ ਹੋਰ ਤੁਹਾਡੇ ਸਟੂਡੀਓ ਦੇ ਵਿੱਚ ਕਿਸੇ ਹੋਰ ਆਰਟਿਸਟ ਦੇ ਕੋਈ ਬਹੁਤ ਸਾਰੇ ਟੈਟੂਜ਼ ਬਣਦੇ ਹੋਣ, ਉਹ ਕੌਣ ਕੌਣ ਨੇ ਜੀ? ਕਾਫੀ ਆਰਟਿਸਟ ਦੇ ਬੰਦੇ ਸੀ, ਜਿਵੇਂ ਹੁਣ
ਬੱਬੂ ਮਾਨ ਦੇ ਹੋ ਗਏ ਟੈਟੂ, ਹਨੀ ਸਿੰਘ ਦੇ ਹੋ ਗਏ ਟੈਟੂ, ਯਾਨੀ ਘੱਟ ਕਦੀ ਸਾਲ 'ਚ ਇੱਕ ਦੋ ਆਉਂਦੇ ਸੀ। ਹਾਂਜੀ, ਪਰ ਪਹਿਲੀ ਵਾਰ ਹੈ ਕਿ ਮੈਂ ਅਸੀਂ ਤਾਂ ਇਹੀ ਸੋਚਿਆ ਸੀ ਕਿ ਜਾਂ ਯਾਰ 300-400-500 ਟੈਟੂ ਕਰਾਂਗੇ, ਪਰ ਇੰਨੇ ਲੋਕ ਆ ਕੇ ਲੱਖਾਂ ਦੇ ਹਿਸਾਬ ਨਾਲ ਲੋਕ ਕਰਵਾਉਣਾ ਚਾਹੁੰਦੇ ਆ, ਅਤੇ ਪਰ ਕੋਈ ਨਹੀਂ ਕਰਾਂਗੇ। ਪੰਜਾਬ 'ਚ ਹੋਰ ਵੀ ਤੁਹਾਡੇ ਇਲਾਵਾ ਕਿਸੇ ਨੇ ਇਨੀਸ਼ੀਏਟਿਵ ਲਿਆ ਜੀ ਇਸ ਤਰੀਕੇ ਦਾ ਟ੍ਰਿਬਿਊਟ ਦੇਣ ਦਾ? ਨਹੀਂ, ਮੈਂ ਹਾਲੇ ਤੱਕ ਦੇਖਿਆ ਨਹੀਂ। ਲੋਕਾਂ ਨੇ ਡਿਸਕਾਊਂਟ 'ਤੇ ਪਾਏ ਆ, ਪਰ ਹਾਲੇ ਤੱਕ ਮੈਂ ਫ੍ਰੀ ਟੈਟੂ ਮੈਂ ਨਹੀਂ ਦੇਖਿਆ। ਹਾਂਜੀ। ਅੱਛਾ, ਇਹ ਵੀ ਲਾਸਟ 'ਚ ਦੱਸ ਦਿਓ ਵੀ ਕਿਸੇ ਨੇ ਆਉਣਾ ਹੋਵੇ ਜਾਂ ਚਲੋ ਤੁਸੀਂ ਦੁਬਾਰਾ ਜਦੋਂ ਬੁਕਿੰਗਸ ਹੈ ਓਪਨ ਕਰੋਗੇ ਤਾਂ ਉਹ ਕਿਸ ਤਰੀਕੇ ਦੇ ਨਾਲ ਤੁਹਾਨੂੰ ਅਪਰੋਚ ਕਰਨ, ਕੰਟੈਕਟ ਕਰਨ? ਦੇਖੋ, ਅਸੀਂ ਇੱਕ ਵਟਸਐਪ ਨੰਬਰ ਹੁਣੇ 10 ਦਿਨਾਂ ਤੱਕ ਇੱਕ ਪਾਵਾਂਗੇ, ਉਹ ਵਟਸਐਪ ਦੇ ਉੱਤੇ ਲੋਕ ਮੈਸੇਜ ਕਰਨਗੇ, ਜਿਹਦਾ ਮੈਸੇਜ ਪਹਿਲੇ ਆਏਗਾ ਉਹਦੀ ਅਪੋਇੰਟਮੈਂਟ ਪਹਿਲੇ ਹੋਏਗੀ, ਅਤੇ ਉਹ ਅਸੀਂ 10 ਦਿਨਾਂ 'ਚ ਪਹਿਲੇ ਕਰਾਂਗੇ। ਕਾਲਸ ਦੇ ਉੱਤੇ ਹਾਲੇ ਕਿਸੇ ਦੀ ਅਪੋਇੰਟਮੈਂਟ ਬੁੱਕ ਨਹੀਂ ਕਰ ਰਹੇ। ਅਤੇ ਸਟੋਰ ਬਾਰੇ ਦੱਸ ਦਿਓ, ਐਡਰੈਸ ਦੱਸ ਦਿਓ ਜੀ ਤੁਸੀਂ। ਆਪਣਾ ਸੈਕਟਰ 8B ਹੈਗਾ ਚੰਡੀਗੜ੍ਹ, ਅਤੇ ਦਿੱਲੀ ਤਿਲਕ ਨਗਰ ਜੇਲ੍ਹ ਰੋਡ ਹੈਗਾ। ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ। ਸੋ ਗੱਲ ਅਸੀਂ ਕਰ ਰਹੇ ਸੀਗੇ ਮਨਜੀਤ ਜੀ ਦੇ ਨਾਲ, ਜਿਨ੍ਹਾਂ ਵੱਲੋਂ ਇਨੀਸ਼ੀਏਟਿਵ ਲਿਆ ਗਿਆ, ਇੱਕ ਅਲੱਗ ਤਰੀਕਾ ਚੁਣਿਆ ਗਿਆ ਟ੍ਰਿਬਿਊਟ ਦੇਣ ਦਾ ਗਾਇਕ ਸਿੱਧੂ ਮੂਸੇਵਾਲਾ ਨੂੰ, ਜਿਹੜੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਪਰ ਬਹੁਤ ਸਾਰੀਆਂ ਯਾਦਾਂ ਛੱਡ ਗਏ ਨੇ। ਤੁਸੀਂ ਦੇਖ ਸਕਦੇ ਹੋ ਫੈਨਸ ਨੇ ਜਿਹੜੇ ਲਗਾਤਾਰ, ਇੱਕ ਫੈਨ ਆਉਂਦਾ ਟੈਟੂ ਬਣਵਾਉਂਦਾ, ਉਸ ਤੋਂ ਬਾਅਦ ਲਾਈਨ 'ਚ ਦੂਜੇ ਖੜ੍ਹੇ ਹੁੰਦੇ ਨੇ, ਉਹ ਆਉਂਦੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ ਬਾਈ ਜੀ, ਕਿੰਨਾ ਕੁ ਸੁਣਦੇ ਸੀ ਉਹਨਾਂ ਦੇ ਗੀਤ, ਕਿੰਨਾ ਕੁ ਨੇੜਿਓਂ ਜੁੜੇ ਹੋਏ? ਸਰ, ਉਹਨਾਂ ਦੇ ਗੀਤਾਂ ਦੀ ਗੱਲ ਕਰੀਏ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਉਹਨਾਂ ਨੂੰ ਹੀ ਸੁਣਿਆ ਹੈ। ਅਤੇ ਬੇਸਿਕਲੀ ਮੇਰਾ ਕੋਈ ਏਮ ਨਹੀਂ ਸੀ ਕਿ ਕਦੀ ਟੈਟੂ ਕਰਵਾਵਾਂਗਾ, ਅੱਜ ਜੋ ਮੈਂ ਟੈਟੂ ਕਰਵਾ ਰਿਹਾ ਸਪੈਸ਼ਲੀ ਉਹਨਾਂ ਕਰਕੇ ਆ, ਕਿਉਂਕਿ ਮੈਂ ਕਦੀ ਨਹੀਂ ਸੀ ਸੋਚਿਆ ਕਿ ਮੈਂ ਕਦੀ ਟੈਟੂ ਕਰਵਾਉਣਾ ਆ ਜਾਂ ਕਿਸੇ ਲਈ ਟੈਟੂ ਕਰਵਾਵਾਂਗਾ, ਲੇਕਿਨ ਉਹਨਾਂ ਲਈ ਆਪਣਾ ਕਲੋਜ਼ਅਪ ਵੀ ਇੰਨਾ ਸੀਗਾ ਕਿ ਉਹਨਾਂ ਲਈ ਟੈਟੂ ਕਰਵਾਉਣਾ ਪਿਆ ਮੈਨੂੰ। ਬਹੁਤ ਜ਼ਿਆਦਾ ਕਰੀਬ ਤੋਂ ਸੁਣਿਆ ਉਸ ਬੰਦੇ ਨੂੰ, ਕਿਉਂ ਕਿੱਥੋਂ ਤੁਸੀਂ ਕਿੱਥੋਂ ਬੁਲਾਓ? ਮੈਂ ਬੇਸਿਕਲੀ ਤਾਂ ਫਿਲਹਾਲ ਇੱਥੇ ਸ਼ਿਫਟ ਕਰ ਚੁੱਕਿਆ, ਲੇਕਿਨ ਮੇਰਾ ਬੈਕਗਰਾਊਂਡ ਜਿਹੜਾ ਹੈ ਗੁਰਦਾਸਪੁਰ ਸਾਈਡ ਤੋਂ ਆ ਮੈਂ। ਹਾਂਜੀ। ਕਿਹੜੀ ਚੀਜ਼ ਸਭ ਤੋਂ ਉਹਨਾਂ 'ਚ ਵਧੀਆ ਲੱਗਦੀ ਸੀ ਕਿ ਜਿਹੜੀ ਉਹਨਾਂ ਨੂੰ ਤੁਸੀਂ ਮੰਨਦੇ ਹੋ ਵੀ ਹੋਰਾਂ ਆਰਟਿਸਟਾਂ ਨਾਲੋਂ ਵੱਖ ਕਰਦੀ? ਉਹਨਾਂ ਦੀ ਜਿਹੜੀ ਕਲਮ ਸੀਗੀ ਉਹ ਹੋਰਾਂ ਆਰਟਿਸਟਾਂ ਨਾਲੋਂ ਕਾਫੀ ਜ਼ਿਆਦਾ ਹਟ ਕੇ ਸੀਗੀ, ਉਹ ਜੋ ਉਹਦੇ ਦਿਲ 'ਚ ਸੀਗਾ ਉਹ ਉਹਦੀ ਜ਼ੁਬਾਨ 'ਤੇ ਸੀਗਾ, ਉਹੀ ਉਹਦੀ ਕਲਮ 'ਚ ਸੀਗਾ, ਇਸ ਕਰਕੇ ਉਹ ਬਾਕੀ ਆਰਟਿਸਟਾਂ ਨਾਲੋਂ ਕਾਫੀ ਜ਼ਿਆਦਾ ਹੱਦ ਤੱਕ ਡਿਫਰੈਂਟ ਰੱਖਦੇ ਸੀਗੇ। ਮੈਂ ਮੋਸਟਲੀ ਬੇਸਿਕਲੀ ਮੈਂ ਕਿਸੇ ਵੀ ਸਿੰਗਰ ਨੂੰ ਜ਼ਿਆਦਾ ਪ੍ਰਮੋਟ ਨਹੀਂ ਕਰਦਾ, ਮਗਰ ਉਸ ਬੰਦੇ ਲਈ ਦਿਲ ਤੋਂ ਰਿਸਪੈਕਟ ਨਿਕਲਦੀ ਆ। ਨੋਰਮਲੀ ਬਹੁਤ ਸਾਰਿਆਂ ਦਾ ਜੀ ਕਰਦਾ ਹੁੰਦਾ ਟੈਟੂ ਬਣਾਉਣ ਦਾ ਕਿਸੇ ਦਾ ਵੀ, ਪਰ ਉਹ ਜਿਗਰਾ ਨਹੀਂ ਕਰ ਪਾਉਂਦੇ, ਉਹ ਕਹਿੰਦੇ ਨੇ ਵੀ ਬੜਾ ਦਰਦ ਹੁੰਦਾ। ਤੁਹਾਨੂੰ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਫੀਲ ਹੋ ਰਿਹਾ ਜੀ? ਕੋਈ ਦਰਦ ਨਹੀਂ ਹੋ ਰਿਹਾ ਬਾਈ, ਫਿਲਹਾਲ ਤਾਂ ਇਹੋ ਕਹਿਣਾ ਚਾਹਾਂਗਾ ਕਿ ਉਸ ਬੰਦੇ ਦੀ ਅੱਜ ਤੱਕ ਕੁਛ ਵੀ ਫੀਲ ਨਹੀਂ ਹੋ ਰਿਹਾ। ਅਜੇ ਵੀ ਮੇਰੇ ਫੋਨ ਦੇ ਵਾਲਪੇਪਰ ਤੋਂ ਲੈ ਕੇ ਮੇਰੇ ਫੋਨ ਇੰਸਟਾ ID ਤੱਕ ਜੋ ਕੁਛ ਵੀ ਹੈਗਾ ਸਾਰਾ ਉਹਨਾਂ ਦੇ ਰਿਲੇਟਡ ਹੀ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ ਫੋਨ ਦੇ ਵਾਲਪੇਪਰ 'ਤੇ ਵੀ, ਫੋਨ ਦੇ ਵਾਲਪੇਪਰ 'ਤੇ ਵੀ ਉਹ ਹੀ ਲੱਗੇ ਹੋਏ ਆ। ਅੱਛਾ, ਤੁਸੀਂ ਟੈਟੂ ਜਿਹੜਾ 295 ਥੱਲੇ ਲਿਖਾਇਆ, ਜਿਹੜਾ ਉਹਨਾਂ ਦਾ ਹਿੱਟ ਗੀਤ ਸੀ 295, ਇਹੀ ਲਿਖਾਉਣ ਦਾ ਕਿਉਂ ਚੁਣਿਆ? ਕਈ ਜਿਵੇਂ ਲੈਜੰਡ ਨੈਵਰ ਡਾਈ ਲਿਖਾ ਰਹੇ ਨੇ, ਕੋਈ ਹੋਰ ਉਹਨਾਂ ਡੇਟ ਲਿਖਾ ਰਹੇ ਨੇ 29 ਲਿਖਾ ਰਹੇ ਨੇ ਜਿਸ ਦਿਨ ਉਹਨਾਂ ਦਾ ਮਰਡਰ ਹੋਇਆ, ਤੁਸੀਂ 295 ਕਿਉਂ ਚੁਣਿਆ? ਕਿਉਂਕਿ ਇਸ ਗਾਣੇ ਦੇ ਵਿੱਚ ਉਹਨਾਂ ਨੇ ਪੰਜਾਬ ਦੀ ਕਾਫੀ ਸਾਰੀ ਸੱਚਾਈ ਵੀ ਦੱਸੀ ਹੋਈ ਆ, ਜਿਹਦੇ ਵਿੱਚ ਉਹਨਾਂ ਨੇ ਸਰਕਾਰਾਂ ਉੱਤੇ ਵੀ ਮੁੱਦਾ ਚੁੱਕਿਆ, ਆਪਣੇ ਬਾਰੇ ਵੀ ਜਿਹੜਾ ਕੁਛ ਦੱਸਿਆ, ਆਪਣੇ ਬੈਕਗਰਾਊਂਡ ਬਾਰੇ ਵੀ ਦੱਸਿਆ, ਕੀ ਕੁਛ ਉਹਨਾਂ ਨੇ ਫੇਸ ਕਰਿਆ ਆਪਣੀ ਜ਼ਿੰਦਗੀ 'ਚ, ਕੀ ਕੁਛ ਪੰਜਾਬ ਨਾਲ ਧੱਕਾ ਹੋ ਰਿਹਾ, ਇਸ ਕਰਕੇ ਮੈਂ ਇਸ ਜਿਹੜਾ ਆ ਵਰਡ ਨੂੰ ਚੁਣਿਆ ਆ 295 ਨੂੰ। ਸੋ ਹੋਰ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਹੋਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਫੈਨ ਨੇ ਉਹ ਆਏ ਨੇ ਤਿਆਰੀ 'ਚ ਨੇ ਬਣਾਉਣ ਦੇ। ਬਾਈ ਜੀ ਕਿੱਥੋਂ ਆਏ ਹੋ? ਭਾਜੀ ਮੈਂ 7 ਫੇਸ ਤੋਂ ਮੋਹਾਲੀ। ਅਤੇ ਤਿਆਰੀ ਹੈ ਜੀ, ਤੁਸੀਂ ਸਿਲੈਕਟ ਕਰ ਰਹੇ ਹੋ ਕਿਹੜਾ ਟੈਟੂ ਬਣਾਉਣਾ? ਸਿਲੈਕਟ ਹੈ ਆ ਫੋਨ 'ਤੇ ਸਿਲੈਕਟ, ਫਸਟ ਡੇ ਸਕਰੀਨਸ਼ੋਟ ਲੈ ਲਿਆ ਸੀਗਾ ਬਾਈ ਦੀ ਫੇਸ ਤੋਂ, ਮਤਲਬ ਸਿਲੈਕਟ ਹੈਗਾ ਟੈਟੂ, ਮਤਲਬ ਹੁਣ ਬਸ ਸਟਾਰਟ ਕਰਨ ਚੱਲੇ। ਅੱਛਾ, ਜਦੋਂ ਉਹਨਾਂ ਦੇ ਜਾਂਦੇ ਜੀ ਤੁਸੀਂ ਸੋਚਿਆ ਸੀਗਾ ਵੀ ਟੈਟੂ ਬਣਾਉਂਗੇ ਉਹਨਾਂ ਦਾ? ਵੀਰੇ ਮੈਂ ਸੋਚਿਆ ਨਹੀਂ ਸੀਗਾ ਕਦੇ ਵੀ ਨਾ, ਮੈਂ ਸੈਕਿੰਡ ਟੈਟੂ ਮਤਲਬ ਹੋਰ ਕੁਛ ਸੋਚਿਆ ਸੀਗਾ, ਪਰ ਇਹ ਨਹੀਂ ਸੋਚਿਆ ਸੀਗਾ ਮੈਂ ਬਾਈ ਦਾ ਕਰਾਊਂਗਾ ਕਦੇ ਟੈਟੂ। ਪਰ ਸਾਰੇ ਗਾਣੇ ਸੁਣਦੇ ਸੀ ਮੇਰੇ? ਆਲਮੋਸਟ ਮਤਲਬ ਆਲਮੋਸਟ ਸਾਰੇ ਸੁਣੇ ਆ ਗਾਣੇ। ਇੱਕ ਉਹਨਾਂ ਦਾ ਗਾਣਾ ਵੀ ਸੀ ਕੋਈ ਇਸ ਤਰੀਕੇ ਦਾ, ਮੇਰੇ ਖਿਆਲ ਡੈਵਿਲ ਸੀ ਗਾਣੇ ਦਾ ਨਾਮ, ਜਿਹਦੇ ਵਿੱਚ ਆ ਟੈਟੂ ਦਾ ਜ਼ਿਕਰ ਕੀਤਾ ਸੀ। ਇਸ ਗਾਣਾ ਸੀਗਾ ਸਰ ਉਹ ਨਾ, ਇੱਕ ਪੈਰਾ ਲੀਕ ਹੋਇਆ ਸੀਗਾ। ਹਾਂਜੀ, ਕਿ ਅਤੇ ਇਹਨਾਂ ਸੋਚੀ ਨਾ ਮੈਂ ਮਰ ਜਾਊਂਗਾ ਨਹੀਂ, ਮੇਰੇ ਯਾਰਾਂ ਦੀ ਬਾਹਾਂ 'ਤੇ ਟੈਟੂ ਬਣਨੇ, ਉਹ ਸੀਗਾ।
ਉਹੀ ਗੱਲਾਂ ਸੱਚ ਹੋ ਰਹੀਆਂ ਨੇ। ਸਹੀ ਗੱਲ ਹਾਂਜੀ। ਉਹ ਮਤਲਬ ਬੰਦਾ ਇੱਦਾਂ ਲਾ ਕੇ ਸਾਲ ਸਕਦੇ ਆ, ਉਹਦੇ ਜਿੰਨੇ ਵੀ ਗਾਣੇ ਗਾਏ ਨੇ ਸਾਰੇ ਰੀਅਲ ਸੀਗੇ, ਉਹਨੇ ਸਾਰੇ ਆਪਣਾ ਮਤਲਬ ਜਿਵੇਂ ਲਿਖਿਆ ਹੋਇਆ ਸੀਗਾ ਸਾਰਾ, ਜਿਵੇਂ ਬਾਈ ਦੀ ਜਿਵੇਂ ਹੁਣ ਡੈਥ ਹੋਈ ਹੈ, ਜਿਵੇਂ ਉਹਨਾਂ ਨੇ ਕਹਿਤਾ ਕਿ ਮੇਰੀ ਗੋਲੀ ਨਾਲ ਹੀ ਡੈਥ ਹੋ ਗਈ, ਜਿਵੇਂ ਗੋਲੀ ਨਾਲ ਹੀ ਹੋਈ ਹੈ। ਡੇਟ ਵੀ 295 ਦਾ, ਬਾਈ ਦਾ ਗਾਣਾ ਹੈ ਤਾਂ 295, ਅਤੇ ਡੇਟ ਵੀ 295 ਸੀਗੀ, ਠੀਕ ਹੈ। ਅਤੇ ਬਾਈ ਦਾ ਹੁਣੀ ਪਿੱਛੇ ਇੱਕ ਗਾਣਾ ਹੈ ਤਾਂ ਦ ਲਾਸਟ ਰਾਈਡ, ਚਿਹਰੇ 'ਤੇ ਨੂਰ ਲੱਗਦਾ ਨਹੀਂ ਉੱਠੋ ਹੈ ਜਵਾਨੀ 'ਚ ਜਨਾਜ਼ਾ, ਜਿਵੇਂ ਕਹਿ ਸਕਦੇ ਹਾਂ। ਜਿਵੇਂ ਹੁਣ ਉਹਨਾਂ ਲਾਸਟ ਗੀਤ ਸੀਗਾ ਲੈਵਲ, ਸੱਚੀ ਉਹ ਬਾਈ ਦਾ ਕੋਈ ਲੈਵਲ ਨਹੀਂ ਸੀਗਾ ਕਿਸੇ ਨਾਲ, ਅੱਡੀ ਲੈਵਲ ਸੀਗਾ ਬਾਈ ਦਾ। ਅੱਛਾ, ਜਿਵੇਂ ਹੁਣ ਤੁਸੀਂ ਬਣ ਗਿਆ ਤੁਹਾਡੇ ਟੈਟੂ, ਉਸ ਤੋਂ ਬਾਅਦ ਜਦੋਂ ਵੀ ਹਰ ਵੇਲੇ ਦੇਖਿਆ ਹੀ ਕਰੋਗੇ, ਗਾਣੇ ਸੁਣਿਆ ਕਰੋਗੇ, ਅਤੇ ਉਦੋਂ ਕਿੰਨਾ ਕੁ ਮਿਸ ਕਰਿਆ ਕਰੋ? ਬਈ ਮਿਸ ਤਾਂ ਦਿਨਾਂ ਚਿਰ ਮਤਲਬ ਇੱਦਾਂ ਕਹਿ ਸਕਦੇ ਹਾਂ, ਜਿਵੇਂ ਬਾਈ ਦੀ ਬੋਡੀ ਨਹੀਂ ਹੈਗੀ ਆਪਣੇ, ਉਹ ਮਤਲਬ ਪ੍ਰੈਕਟੀਕਲੀ ਲਾਈਵ ਨਹੀਂ ਹੈਗਾ, ਪਰ ਬਾਈ ਸਾਰਿਆਂ ਦੇ ਦਿਲਾਂ 'ਚ ਹੈਗਾ, ਮਤਲਬ ਉਹਨਾਂ ਦੀ ਸੋਲ ਹੈ ਜਿਹੜੀ ਉਹ ਨਹੀਂ ਮਰੀ, ਬਸ ਇਹ ਬੋਡੀ ਹੋਈ ਹੈ ਸਿਰਫ। ਹਾਂਜੀ, ਬੋਡੀ ਹੋਈ ਸਰ। ਸ਼ੁਕਰੀਆ। ਸੋ ਅਸੀਂ ਗੱਲ ਕੀਤੀ ਹੈ ਫੈਨਸ ਨਾਲ ਵੀ, ਜਿਹੜੇ ਆ ਕੇ ਟੈਟੂ ਬਣਾ ਰਹੇ ਨੇ, ਦੀਵਾਨਗੀ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਅਤੇ ਸਭ ਤੋਂ ਇੰਟਰਸਟਿੰਗ ਗੱਲ ਹੈ ਜਿਹੜੀ, ਹੈਰਾਨ ਕਰਨ ਵਾਲੀ ਗੱਲ ਹੈ, ਉਹਨਾਂ ਦੇ ਕੁਛ ਕੁ ਜਿਹੜੇ ਗਾਣੇ ਉਹਨਾਂ ਵੱਲੋਂ ਲਿਖੇ ਗਏ ਸੀ, ਗਾਏ ਗਏ ਸੀ, ਉਸ ਤਰ੍ਹਾਂ ਉਸ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਅੱਜ ਕੱਲ੍ਹ ਬਹੁਤ ਸੋਸ਼ਲ ਮੀਡੀਆ 'ਤੇ ਵੀ ਚੱਲ ਰਹੀਆਂ ਨੇ। ਜਿਸ ਤਰੀਕੇ ਨਾਲ ਦ ਲਾਸਟ ਰਾਈਡ ਗੀਤ ਸੀ ਉਹਨਾਂ ਦਾ, ਜਿਸ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਗੱਭਰੂ ਦੇ ਚਿਹਰੇ ਉੱਤੇ ਨੂਰ ਦੱਸਦਾ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਦੂਜੀ ਗੱਲ ਟੈਟੂਜ਼ ਦੀ ਅਸੀਂ ਗੱਲ ਕਰ ਰਹੇ ਹਾਂ, ਸੋ ਇੱਕ ਜਿਹੜੇ ਜਿਵੇਂ ਇਹਨਾਂ ਦੇ ਫੈਨ ਨੇ ਵੀ ਦੱਸਿਆ, ਅਨਰਿਲੀਜ਼ਡ ਸੌਂਗ ਸੀ ਉਹਦੀਆਂ ਲਾਈਨਾਂ ਜਿਹੜੀਆਂ ਨੇ ਉਹ ਲੀਕ ਹੋਈਆਂ ਨੇ, ਸੋ ਉਹਦੇ ਵਿੱਚ ਵੀ ਇਹ ਜ਼ਿਕਰ ਕੀਤਾ ਸੀ ਕਿ ਇਹ ਨਾ ਸੋਚੀ ਮੈਂ ਮਰ ਜਾਊਂਗਾ, ਮੇਰੇ ਯਾਰਾਂ ਦੀਆਂ ਬਾਹਾਂ 'ਤੇ ਮੇਰੇ ਟੈਟੂ ਹੋਣਗੇ। ਸੋ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਸੀ ਜਾਂ ਗਾਣਿਆਂ 'ਚ ਉਹ ਲਿਖਿਆ ਸੀ, ਉਹ ਹੋਰ ਜ਼ਿਆਦਾ ਇਮੋਸ਼ਨਲ ਉਹਨਾਂ ਦੇ ਫੈਨਸ ਨੂੰ ਕਰਦੀਆਂ ਨੇ। ਅਤੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਟੈਟੂਜ਼ ਬਣਾਉਣ ਦੇ ਲਈ ਜਿਹੜਾ ਕਰੇਜ਼ ਹੈਗਾ, ਟ੍ਰਿਬਿਊਟ ਦੇਣ ਦਾ ਇੱਕ ਵੱਖਰਾ ਜਿਹੜਾ ਤਰੀਕਾ ਹੈ, ਉਹ ਫੈਨਸ ਨੇ ਜਿਹੜੇ ਉਹ ਸਿੱਧੂ ਮੂਸੇਵਾਲਾ ਨੂੰ ਟ੍ਰਿਬਿਊਟ ਇਸ ਤਰੀਕੇ ਦੇ ਨਾਲ ਦੇ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, ਬਾਬੂ ਸ਼ਾਹੀ ਟਾਈਮਸ।